ਇਹ ਆਇਆ ਸਾਡਾ ਅੱਜ ਸਰਪ੍ਰਾਈਜ਼ ਬਾਕਸ। ਦੋ ਕਲਰ ਇਹਦੇ ਵਿੱਚ, ਇੱਕ ਪਿੰਕ ਇੱਕ ਆ ਗ੍ਰੇ ਆ। ਬਰਥਡੇ ਫੋਇਲਸ ਆਈਆਂ ਤੇ ਆਰਟੀਫਿਸ਼ਲ ਫਲਾਵਰਸ ਕਿੰਨੇ ਤਰ੍ਹਾਂ ਦੇ ਇੱਕ ਕਲਰ ਜੋ ਇਹ ਸਾਰੇ ਕੇਕ ਡੈਕੋਰੇਟ ਕਰਨ ਲਈ। ਤੁਹਾਨੂੰ ਕੱਲਾ ਕੱਲਾ ਫਲਾਵਰ ਦਿਖਾਉਂਦਾ। ਇੱਕ ਮਲਟੀ ਕਲਰ, ਵਾਈਟ ਕਲਰ, ਦੇਖੋ ਸਾਰੇ ਸਭ ਕੇਕ ਡੈਕੋਰੇਸ਼ਨ ਦਾ ਸਮਾਨ ਆ। ਸਾਰੇ ਫਲਾਵਰਸ ਸਭ ਆਰਟੀਫਿਸ਼ਲ ਫਲਾਵਰਸ ਹੈ ਕੇਕ ਡੈਕੋਰੇਸ਼ਨ ਕਰਨ ਲਈ। ਲੈ ਵੀ ਭਾਊ ਚੱਕਦੇ ਸਾਰੇ ਆ ਡੱਬੇ। ਇਹ ਆ ਗਈ ਸਾਡੀ ਬਰਥਡੇ ਫੋਇਲ, ਹੈਪੀ ਬਰਥਡੇ ਟੋਪਰਸ। ਵਿੱਚ ਰਕਸ਼ਾ ਬੰਧਨ ਵਾਲੇ ਵੀ ਆਏ ਆ, ਉਹ ਵੀ ਦਿਖਾਉਂਦੇ ਤੁਹਾਨੂੰ। ਅਰੇ ਹੈਪੀ ਰਾਖੀ, ਵੀਰਾ ਰਾਖੀ ਬਰੋ। ਬਹੁਤ ਨਵੀਆਂ ਚੀਜ਼ਾਂ ਆਈਆਂ ਅੱਜ। ਟੋਟਨਸ ਆਰਟੀਫਿਸ਼ਲ ਪਾਵਰ